कैनेडा दे विच थोड़ा कोई रिश्तेदार कोई सज्जन वेली रहिंदा हैगा, तुसी कैनेडा च स्पोंसर ते जाना चाहुंदे हो, जानना चाहुंदे हो कि कैनेडा दे विच स्पोंसर वीज़ा किवें लिया जांदा हैगा, स्पोंसर होने तो बावजूद भी थोनू किहड़े किहड़े डाकूमेंटेशन हैगी है वो तैयार करनी पैंदी है, किहड़े किहड़े कागज़ थोनू लाने ते दिखाने जरूरी होंदे ने। कैनेडा तो स्पोंसर ते वीज़ा लैण लई मेरी अज दी वीडियो जिहड़ी हैगी है पूरी जरूर देखियो। सत श्री अकाल, मैं इंद्रजीत सिंह ते तुसी देख रहे हो टूरिस्टली इंडिया इंस्टाग्राम फेसबुक ते यूट्यूब चैनल। दोस्तों, मेरी अज दी जिहड़ी वीडियो दा विशा हैगा कि किवें तुसी कैनेडा दे स्पोंसर दा जिहड़ा वीज़ा वह लै सकते हो। नॉर्मली पंजाब की गल जे आपां करिए, पंजाब दे विच लगभग हर किसी बंदे दा कोई ना कोई रिश्तेदार कोई दोस्त सज्जन वेली कैनेडा रहिंदा ही रहिंदा हैगा। सो हर बंदे नूं ये जानने की तांग होंदी है कि जेकर मेरा कोई कनेडा च रहिंदा है वो मैनू स्पोंसर करता है कि मैनू वीज़ा लग सकदा, बिल्कुल लग सकदा। जे कोई थोड़ा रिश्तेदार थोड़ा भैन भाई थोड़ा दोस्त कैनेडा दे विच हैगा पक्का है या PR है जो थोनू स्पोंसर कर दिंदा है तो तुसीं जिहड़ा वीज़ा वो लै सकते हो। दोस्तों, एक गल मैं बिल्कुल पहला क्लीयर कर देनी चाहना कि स्पोंसर का मतलब वीज़ा नहीं हुंदा। जे थोनू स्पोंसर आ गई मतलब ये नहीं है कि थोड़ा वीज़ा लग ही जाना हुंदा है। स्पोंसर होने के बावजूद भी तुसी बहुत सारिया गल्लां दा ध्यान रखना है जिस करके थोड़ी स्पोंसर खराब ना हो, कि जिन्नी मेहनत करके तुसी स्पोंसर दिती है तो जिस बंदे ने तुसी स्पोंसर भेजी है स्पोंसर खराब ना हो। सो स्पोंसर दे नाल नाल तुसी आपकी डाकूमेंटेशन भी प्रॉपर रखनी हैगी है। ज्यादातर लोग की करते हैं जदों स्पोंसर आ जाती है तो उन्होंने इस चीज़ का वहम हो जाता कि साड़ी स्पोंसर आ गई सानू तो वीज़ा आ जाना है। जदों कोई जिहड़ा वीज़ा ना दोस्तों भावें थोड़ी स्पोंसर है फिर भी थोड़ी प्रोफाइल पर डिपेंड करता है। अंबैसी ये चीज़ देखती है भी इंडिया दे विच थोड़े कोल इस तरह का की है कि तुसी आपका जिहड़ा टूर है वह पूरा करन तो बाद मुड़ के आओगे, वो होंदी है थोड़ी प्रोफाइल थोड़ा काम कार तुसी की करते हो थोड़ा बिजनेस की हैगा थोड़ी जॉब किस तरह की हैगी है तुसी जॉब बिजनेस या खेतीबाड़ी तो किन्नी क जिहड़ी आमदन कमा लैंदे हो जिस तो यह साबित होवे कि तुसी वापस मुड़ के आओगे। बंदा वापस क्यों मुड़ूगा जेकर इंडिया च वैल सैटल हैगा, वैल सैटल किवें शो होईदा थोड़े पेपरां तो। अंबैसी ने थोनू परसनल इंटरव्यू नहीं करना हुंदा, कनेडा अंबैसी ने थोनू इंटरव्यू नहीं करना हुंदा, ना ही अंबैसी का कोई बंदा थोड़े घर आके देखता हैगा भी तुसी की काम करते हो। जो थोड़े पेपर कहणगे अंबैसी ने उही मान लेना हैगा। सो कैनेडा का जिहड़ा टोटली वीज़ा हैगा दोस्तों थोड़ी डाकूमेंटेशन थोड़े कागजां ते डिपेंड करता है। जेकर तुसी वधिया तरीके नाल आपकी प्रोफाइल बना लोगे वधिया तरीके नाल आपकी जिहड़ी तुसी कागज़ पत्र अंबैसी नूं शो कर दोगे तो तुसी वीज़ा लै लोगे। अदरवाइज़ थोड़ी भावें स्पोंसर भी आ जाए जे तुसी प्रोफाइल वधिया नहीं दिखाओगे अपने कागज़ पत्र वधिया नहीं दिखाओगे तो थोनू वीज़ा नहीं मिलना। सो इस चीज़ के भुलेखे दे विच ना रहो कि सानू स्पोंसर मिल गई तो सानू वीज़ा मिल जाएगा। वीज़ा तो स्पोंसर दोए अड्डो अड्ड जिहड़ियां चीज़ां ने दोए दोनों ही दा अपना अपना जिहड़ा वक्खरा महत्व हैगा। सो स्पोंसर का मतलब जिहड़ा हैगा वह वीज़ा नहीं हुंदा। वीज़ा वास्ते फिर भी थोनू उस तरह की डाकूमेंटेशन की जरूरत होंगी जिवें आपां जे होटल बुकिंग दे वीज़ा अप्लाई करांगे उस टाइम जिहड़े पेपरां की जरूरत पैंदी है। हाँ, स्पोंसर दे नाल एक चीज़ कन्फर्म हो जाती है कि थोड़े कोल उत्थे कोई ठहर हैगी है थोड़े कोल रुकण दा कोई इंतजाम हैगा ते थोड़ी रिस्पोंसिबिलिटी लैण वाला कोई बंदा कनेडा दे विच हैगा और थोड़ा परपज़ ऑफ ट्रैवल बिल्कुल क्लीयर हो जाता है। जिहड़ा दोस्तों वीज़ा ना वह दो तीन गल्लां ते ही लगता हुंदा है, थोड़ा परपज़ ऑफ ट्रैवल यानी कि थोड़े जाण दा कारण की है, दूजा है थोड़े वापस मुड़न की गरंटी की है, तीजा हैगा थोड़ी ट्रैवल हिस्ट्री। तीन चीज़ां ते जिहड़ा हैगा डिपेंड करता है। परपज़ ऑफ जिहड़ा ट्रैवल हैगा जे तुहानू कोई बंदा स्पोंसर करता है तो तुसी उसनू मिलन जा रहे हो थोड़ा परपज़ ऑफ ट्रैवल का मसला हल हो गया। दूजा हुंदा हैगा थोड़े वापस मुड़न की गरंटी है। सो इस तरह का इंडिया च की है कि तुसी वापस मुड़ोगे थोड़ी ये गरंटी पैंदी होवे अंबैसी नू इस चीज़ की श्योरिटी मिलती होवे कि इस बंदे दे कोल बड़ा कुछ हैगा इंडिया दे विच इस करके वापस आऊगा। वो की हो सकता है थोड़ा बिजनेस हो सकता है, वो की हो सकता है थोड़ी जायदाद हो सकती है, वो की हो सकता है थोड़े फैमिली टाइज हो सकते हैं जेकर थोड़े बच्चे स्कूल पढ़ते हैं
ਅਸੀਂ ਸਕੂਲ ਤੋਂ ਬੋਨਾਫਾਈਡ ਸਰਟੀਫਿਕੇਟ ਨਾਲ ਦਿਖਾਓ ਤਾਂ ਕਿ ਇਹ ਤੁਹਾਡੀਆਂ ਜਿਹੜੀ ਜੜ੍ਹਾਂ ਨੇ ਉਹ ਮਜ਼ਬੂਤ ਦਿਖਣ, ਵੈਸੇ ਨੂੰ ਇਹ ਲੱਗੇ ਵੀ ਨਹੀਂ ਯਾਰ ਇਹ ਜਿਹੜਾ ਬੰਦਾ ਹੈਗਾ ਇਹ ਰਿਸਪੋਂਸੀਬਲ ਬੰਦਾ ਹੈਗਾ, ਇਹਦਾ ਬਿਜ਼ਨਸ ਵੀ ਸਹੀ ਹੈਗਾ, ਇਹਦੇ ਬੱਚੇ ਸਕੂਲ 'ਚ ਪੜ੍ਹਦੇ ਨੇ, ਸੋ ਇਹਦੇ ਸਿਰ 'ਤੇ ਬਹੁਤ ਸਾਰੀਆਂ ਲਾਇਬਿਲਟੀਜ਼ ਨੇ, ਇਸ ਕਰਕੇ ਇਹ ਬੰਦਾ ਕੈਨੇਡਾ ਦੇ ਵਿੱਚ ਨਹੀਂ ਰਹੂਗਾ, ਵਾਪਸ ਮੁੜ ਕੇ ਆਊਗਾ। ਦੋਸਤੋ ਕਿਸੇ ਵੀ ਅੰਬੈਸੀ ਨੂੰ ਵੀਜ਼ਾ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ, ਹਰ ਇੱਕ ਅੰਬੈਸੀ ਚਾਹੁੰਦੀ ਹੈ ਕਿ ਮੇਰੇ ਕੰਟਰੀ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਬੰਦੇ ਨੇ ਉਹ ਵਿਜ਼ਿਟ ਕਰਕੇ ਜਾਣ, ਆਉਣ ਮੇਰੇ ਕੰਟਰੀ 'ਚ, ਪਰ ਹਾਂ ਬਸ਼ਰਤੇ ਜਦੋਂ ਉਹਨਾਂ ਦਾ ਵੀਜ਼ਾ ਦੀ ਜਿਹੜੀ ਮਿਆਦ ਹੈ ਉਹ ਖਤਮ ਹੋ ਜਾਵੇ, ਉਸ ਤੋਂ ਪਹਿਲਾਂ ਆਪਣੇ ਵਾਪਸ ਜਿਹੜੇ ਕੰਟਰੀ ਵਾਪਸ ਮੁੜ ਜਾਣ। ਸੋ ਆਪਾਂ ਨੂੰ ਵੀਜ਼ਾ ਲੈਣ ਵਾਸਤੇ ਇਹ ਜਿਹੜੀਆਂ ਤਿੰਨ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਤੁਹਾਡਾ ਪਰਪਸ ਆਫ ਟਰੈਵਲ, ਠੀਕ ਹੈ ਜੀ, ਅਤੇ ਤੁਹਾਡਾ ਵਾਪਸ ਮੁੜਨ ਦੀ ਕੀ ਗਰੰਟੀ ਹੈ, ਅਤੇ ਤੁਹਾਡੀ ਟਰੈਵਲ ਹਿਸਟਰੀ ਇਹ ਕਲੀਅਰ ਹੋਣੀ ਚਾਹੀਦੀ ਹੈ। ਸੋ ਜੇਕਰ ਤੁਸੀਂ ਸਪੋਂਸਰ ਲੈਣੀ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਮੈਂ ਅਗਲੇ ਸਾਲ ਜਾਂ 6 ਮਹੀਨੇ ਬਾਅਦ ਸਪੋਂਸਰ ਲੈਣੀ ਹੈ, ਸੋ ਥੋੜ੍ਹਾ ਜਿਹਾ ਟਾਈਮ ਹੋਣਾ ਚਾਹੀਦਾ ਤੁਹਾਡੇ ਕੋਲ। ਇਹ ਨਹੀਂ ਹੈ ਵੀ ਤੁਸੀਂ ਇਮੀਡੀਏਟ, ਤੁਹਾਨੂੰ ਪਤਾ ਨਾ ਹੋਵੇ ਕਿ ਮੈਨੂੰ ਸਪੋਂਸਰ ਹੈ, ਫੋਨ 'ਤੇ ਗੱਲ ਹੋਈ, ਭਾਅ ਜੀ ਮੈਨੂੰ ਸਪੋਂਸਰ ਭੇਜ ਦਿਓ, ਸਪੋਂਸਰ ਮੰਗਾ ਲਓ ਅਤੇ ਆਪਣਾ ਠਾਹ ਦੇ ਕੇ ਆਪਣੀ ਅੰਬੈਸੀ 'ਚ ਫਾਈਲ ਲਾ ਲਓ, ਵੀਜ਼ਾ ਨਹੀਂ ਆਉਣਾ, ਠੀਕ ਹੈ। ਕਿਸੇ 'ਤੇ ਤੁਸੀਂ ਆਸਾਨ ਬੰਦ ਵੀ ਹੋਵੋਗੇ ਜਿਸ ਤੋਂ ਤੁਸੀਂ ਸਪੋਂਸਰ ਲਓਗੇ, ਸਾਰੀ ਉਮਰ ਬੰਦੇ ਦਾ ਅਹਿਸਾਨ ਰਹਿੰਦਾ ਕਿ ਮੈਂ ਤੈਨੂੰ ਸਪੋਂਸਰ ਭੇਜੀ ਸੀਗੀ। ਦੂਜਾ ਤੁਸੀਂ ਆਪਣੇ ਪੈਸੇ ਵੀ ਖਰਾਬ ਕਰੋਗੇ, ਟਾਈਮ ਵੀ ਖਰਾਬ ਕਰੋਗੇ ਅਤੇ ਵੀਜ਼ਾ ਫਿਰ ਵੀ ਨਹੀਂ ਮਿਲਣਾ ਹੈਗਾ। ਸੋ ਜਦੋਂ ਤੁਸੀਂ ਸਪੋਂਸਰ ਲੈਣੀ ਹੋਵੇ ਤਾਂ ਕਾਲ ਨਹੀਂ ਬਿਲਕੁਲ ਵੀ ਕਰਨੀ, ਤੁਸੀਂ ਇੱਕ ਪਲਾਨ ਬਣਾਓ ਕਿ ਮੈਂ ਵੀਜ਼ਾ ਲੈਣਾ ਸਪੋਂਸਰ 'ਤੇ ਲੈਣਾ, ਉਸਨੂੰ 6 ਮਹੀਨੇ ਦਾ ਟਾਈਮ ਦਿਉ, 6 ਮਹੀਨੇ ਦੇ ਟਾਈਮ ਦੇ ਵਿੱਚ ਜੋ ਤੁਹਾਡੇ ਕੋਲ ਪੇਪਰ ਨਹੀਂ ਹੈਗਾ ਉਸਨੂੰ ਬਣਾਓ ਤੁਸੀਂ, ਜੇ ਤੁਹਾਡੀਆਂ ਰਿਟਰਨਸ ਨਹੀਂ ਭਰੀਆਂ ਹੋਈਆਂ ਤਾਂ ਆਪਦੀਆਂ ਰਿਟਰਨਾਂ ਭਰੋ। ਜੇ ਤੁਸੀਂ ਸੈਲਰੀ ਦੇ ਕੰਮ ਕਰਦੇ ਹੋ, ਜੋਬ ਕਰਦੇ ਹੋ, ਜੇ ਤੁਹਾਡੀ ਅਕਾਊਂਟ ਸੈਲਰੀ ਨਹੀਂ ਆਉਂਦੀ ਤਾਂ ਆਪਣੀ ਸੈਲਰੀ ਨੂੰ ਅਕਾਊਂਟ 'ਚ ਪਾਉਣਾ ਸ਼ੁਰੂ ਕਰੋ। ਜੇਕਰ ਤੁਸੀਂ ਖੇਤੀਬਾੜੀ ਕਰਦੇ ਹੋ ਤਾਂ ਤੁਸੀਂ ਆਪਦੀ ਜਿਹੜੀ ਪੇਮੈਂਟ ਹੈ ਉਹ ਜੇ ਫਾਰਮ ਦੇ ਜ਼ਰੀਏ, ਜੇ ਫਾਰਮ ਆਪਦੇ ਨਾਂ 'ਤੇ ਲੈਣੇ ਸ਼ੁਰੂ ਕਰੋ, ਅਤੇ ਜੇ ਫਾਰਮ ਦੇ ਜ਼ਰੀਏ ਜਿਹੜੀ ਪੇਮੈਂਟ ਹੈ ਆਪਣੇ ਅਕਾਊਂਟ 'ਚ ਪਾਉਣੀ ਸ਼ੁਰੂ ਕਰੋ। ਜੇ ਤੁਸੀਂ ਬਿਜ਼ਨਸਮੈਨ ਹੋ ਤਾਂ ਰਿਟਰਨਾਂ ਭਰੋ, ਆਪਣੇ ਬਿਜ਼ਨਸ ਨੂੰ ਰਜਿਸਟਰ ਕਰਾਓ, ਇਸ ਤਰ੍ਹਾਂ ਕਰਕੇ ਤੁਸੀਂ ਇਨਕਮ ਦਾ ਪਰੂਫ ਕ੍ਰੀਏਟ ਕਰ ਲਉਂਗੇ। ਉਸ ਤੋਂ ਬਾਅਦ ਤੁਸੀਂ ਜਿਹੜੀ ਤੁਹਾਡੀ ਬੈਂਕ ਸਟੇਟਮੈਂਟ ਹੈ, 6 ਮਹੀਨੇ 'ਚ ਬਹੁਤ ਵਧੀਆ ਬੈਂਕ ਸਟੇਟਮੈਂਟ ਮੇਨਟੇਨ ਕੀਤੀ ਜਾ ਸਕਦੀ ਹੈ, ਕੋਈ ਵੀ ਪੇਮੈਂਟ ਆਉਂਦੀ ਹੈ ਆਪਣੇ ਅਕਾਊਂਟ 'ਚ ਪੈਸੇ ਲਓ, ਸਾਰੀਆਂ ਪੇਮੈਂਟ ਆਪਣੇ ਅਕਾਊਂਟ 'ਚ ਲਓ, ਅਤੇ ਕਿਸੇ ਨੂੰ ਵੀ ਤੁਸੀਂ ਪੇਮੈਂਟ ਦੇਣੀ ਹੈ ਆਪਣੇ ਅਕਾਊਂਟ ਦੇ ਥਰੂ ਹੀ ਦਿਉ, ਤਾਂ ਕਿ ਮੈਕਸੀਮਮ ਟ੍ਰਾਂਜੈਕਸ਼ਨ ਤੁਹਾਡੀਆਂ ਹੋ ਸਕਣ। ਜਿੰਨੀਆਂ ਜ਼ਿਆਦਾ ਤੁਹਾਡੇ ਅਕਾਊਂਟ 'ਚ ਟ੍ਰਾਂਜੈਕਸ਼ਨਸ ਹੋਣਗੀਆਂ ਉਨੇ ਤੁਹਾਡੇ ਵੀਜ਼ਾ ਦੇ ਚਾਂਸਿਸ ਜ਼ਿਆਦਾ ਹੋਣਗੇ, ਕਿਉਂਕਿ ਜਿਹੜੀ ਬੈਂਕ ਦੀ ਸਟੇਟਮੈਂਟ ਹੈ ਉਹ ਤੁਹਾਡਾ ਫਾਈਨੈਂਸ਼ੀਅਲ ਸ਼ੋਅ ਕਰਦੀ ਹੈ ਐਮਬੈਸੀ ਅਫਸਰ ਦੇ ਅੱਗੇ, ਉਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਪੱਲੇ ਕੀ ਹੈ, ਠੀਕ ਹੈ। ਸੋ ਕਿਸੇ ਨੂੰ ਪੇਮੈਂਟ ਕਰਨੀ ਹੈ, ਤੁਸੀਂ ਜਿਹੜੀ ਪੇਮੈਂਟ ਉਹ ਬਾਏ ਬੈਂਕ ਕਰੋ, ਬਾਏ ਏਟੀਐਮ ਕਰੋ, ਗੂਗਲ ਪੇ ਦੇ ਥਰੂ ਕਰੋ, ਈਵਨ ਕਿ ਜੇ ਤੁਸੀਂ ਤੇਲ ਵੀ ਪਾਉਣਾ ਗੱਡੀ ਜਾਂ ਮੋਟਰਸਾਈਕਲ ਦੇ, ਤੁਸੀਂ ਆਪਣੇ ਕਾਰਡ ਦਾ ਜਿਹੜਾ ਉਹ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਪ੍ਰੋਪਰਟੀ ਦੀ ਵੈਲਿਊਏਸ਼ਨ, ਠੀਕ ਹੈ ਜੀ। ਅਤੇ ਤੀਜਾ ਤੁਹਾਡਾ ਬਿਜ਼ਨਸ ਰਜਿਸਟਰ ਨਹੀਂ ਹੈਗਾ, ਬਿਜ਼ਨਸ ਰਜਿਸਟਰ ਕਰਾ ਲਓ, ਅਤੇ ਆਪਣਾ ਜੇ ਜੁਆਇਨਿੰਗ ਲੈਟਰ ਨਹੀਂ ਹੈਗਾ ਜੁਆਇਨਿੰਗ ਲੈਟਰ ਲੈ ਲਓ, ਠੀਕ ਹੈ ਜੀ। ਔਰ ਜੇ ਤੁਹਾਡਾ ਬੈਲੈਂਸ ਹੈ, ਬੈਲੈਂਸ ਵੀ ਤੁਸੀਂ ਇਕੱਠਾ ਨਹੀਂ ਪਾ ਲੈਣਾ, ਕਈ ਵਾਰੀ ਇਹ ਦੇਖਣ ਦੇ ਵਿੱਚ ਆਉਂਦਾ ਜਦੋਂ ਕਿਸੇ ਨੂੰ ਸਪੋਂਸਰ ਆ ਜਾਂਦੀ ਹੈ ਸਾਡੇ ਕੋਲ ਪੇਪਰ ਲੈ ਕੇ ਲੋਕ ਆ ਜਾਂਦੇ ਨੇ ਅਤੇ ਇੱਕ ਟਾਈਮ 'ਚ ਬੈਲੈਂਸ ਪਵਾ ਲੈਂਦੇ ਨੇ ਕਿ ਤੁਹਾਡੇ ਅਕਾਊਂਟ 'ਚ ਬੈਲੈਂਸ ਕਿੰਨਾ, ਜੇ ਉਹਨਾਂ ਨੂੰ ਪੁੱਛਦੇ ਆ ਕਹਿੰਦੇ ਜੀ 6 ਲੱਖ ਰੁਪਇਆ, ਅਤੇ ਜਦੋਂ ਉਹਦੀ ਐਂਟਰੀ ਦੇਖੀ ਦੀ ਇਕੱਠੀ 6 ਲੱਖ ਰੁਪਇਆ ਡਿਪੋਜ਼ਿਟ ਕਰਾਇਆ ਹੋਇਆ ਹੁੰਦਾ, ਉਹ ਦੋਨੇ ਹੀ ਪਾਸਿਆਂ ਨੂੰ ਤੁਹਾਨੂੰ ਨੁਕਸਾਨਦੇਹ ਹੁੰਦਾ। ਇੱਕ ਤਾਂ ਜੇ ਤੁਸੀਂ ਕੈਸ਼ ਜਮ੍ਹਾਂ ਕਰਾਉਂਦੇ ਹੋ, 50,000 ਤੋਂ ਜੇ ਉੱਪਰ ਤੁਸੀਂ ਕੈਸ਼ ਜਮ੍ਹਾਂ ਕਰਾਉਂਦੇ ਹੋ ਤਾਂ ਤੁਸੀਂ ਇਨਕਮ ਟੈਕਸ ਦੇ ਚੱਕਰ 'ਚ ਵੀ ਪੈ ਸਕਦੇ ਹੋ, ਇਨਕਮ ਟੈਕਸ ਡਿਪਾਰਟਮੈਂਟ ਤੁਹਾਨੂੰ ਪੁੱਛ ਗਿੱਛ ਕਰ ਸਕਦਾ ਪੈਸਾ ਤੁਹਾਡੇ ਕੋਲ ਕਿੱਥੋਂ ਆਇਆ, ਸੋ ਪੈਸਾ ਤੁਹਾਡਾ ਜ਼ਬਤ ਵੀ ਹੋ ਸਕਦਾ, ਭਾਵੇਂ ਤੁਹਾਨੂੰ ਇਮੀਡੀਏਟ ਨਾ ਪਤਾ ਲੱਗਦਾ ਹੋਵੇ, ਕੁਝ ਸਾਲ ਬਾਅਦ ਜਾ ਕੇ ਇਹਨਾਂ ਗੱਲਾਂ ਦਾ ਪਤਾ ਲੱਗਦਾ ਹੈਗਾ। ਦੂਜਾ ਜਿਹੜਾ ਇਮੀਡੀਏਟ ਜਮ੍ਹਾਂ ਕਰਾਇਆ ਹੋਇਆ ਕੈਸ਼, ਅਤੇ ਅੰਬੈਸੀ ਵੀ ਸਵਾਲ ਚੁੱਕ ਸਕਦੀ ਹੈ ਵੀ ਤੁਸੀਂ ਇੰਨਾ ਕੈਸ਼ ਕਿੱਥੋਂ ਇੱਕ ਵਾਰੀ ਲੈ ਕੇ ਆ ਗਏ, ਤੁਹਾਡੀ ਸੇਵਿੰਗ ਤਾਂ ਹੈ ਨਹੀਂ, ਇਹ ਤੁਹਾਡਾ ਆਪਦਾ ਪੈਸਾ ਨਹੀਂ, ਤੁਸੀਂ ਫੜਫੜਾ ਕੇ ਪੈਸਾ ਰੱਖਿਆ ਹੋਊਗਾ। ਸੋ 6 ਮਹੀਨੇ ਪਹਿਲਾਂ ਜੇ ਤੁਸੀਂ ਤਿਆਰੀ ਕਰੋਗੇ ਤਾਂ ਤੁਸੀਂ ਥੋੜ੍ਹਾ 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 ਪੈਸਾ ਕਰਕੇ ਆਪਣਾ ਬੈਲੈਂਸ ਵੀ ਮੇਨਟੇਨ ਕਰ ਸਕਦੇ ਹੋ, ਆਪਣੀਆਂ ਸੇਵਿੰਗਾਂ ਤੋਂ ਬੈਲੈਂਸ ਵੀ ਮੇਨਟੇਨ ਕਰ ਸਕਦੇ ਹੋ। ਤੀਜਾ ਹੈਗਾ, 6 ਮਹੀਨੇ ਦੇ ਵਿੱਚ ਜੇ ਕੋਈ ਬੰਦਾ ਬਾਹਰ ਨਹੀਂ ਗਿਆ ਪਹਿਲਾਂ ਤਾਂ ਉਹ 1-2 ਕੰਟਰੀ ਦਾ ਚੱਕਰ ਵੀ ਲਾ ਸਕਦਾ ਹੈ। ਤੁਸੀਂ ਦੁਬਈ ਜਾ ਸਕਦੇ ਹੋ ਜਿੱਥੇ ਵੀਜ਼ਾ ਰਿਕੁਆਇਰਮੈਂਟ 0 ਹੁੰਦੀਆਂ ਨੇ, ਤੁਸੀਂ ਸਿੰਗਾਪੁਰ ਜਾ ਸਕਦੇ ਹੋ, ਰਸ਼ੀਆ ਜਾ ਸਕਦੇ ਹੋ, ਤੋ ਘੱਟੋ ਘੱਟ ਵਧੀਆ 2 ਕੰਟਰੀਆਂ ਜ਼ਰੂਰ ਵਿਜ਼ਿਟ ਕਰ ਲਓ ਜੇ ਸਪੋਂਸਰ ਲੈਣੀ ਹੈ। ਸੋ ਦੋਸਤੋ ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਤੁਸੀਂ ਸਪੋਂਸਰ 'ਤੇ 100% ਵੀਜ਼ਾ ਲੈ ਲਓਗੇ। ਜੇ ਧਿਆਨ ਨਹੀਂ ਰੱਖੋਗੇ, ਜੇ ਕਾਲ ਕਰੋਗੇ, ਜੇ ਸੋਚੋਗੇ ਕਿ ਮੈਨੂੰ ਅੱਜ ਸਪੋਂਸਰ ਆਏ ਅਤੇ ਕੱਲ੍ਹ ਮੈਂ ਆਪਣੀ ਫਾਈਲ ਲਾਉਣੀ ਹੈ, ਫਿਰ ਵੀਜ਼ਾ ਨਹੀਂ ਮਿਲੇਗਾ। ਤੁਸੀਂ ਜਿਸ ਤੋਂ ਸਪੋਂਸਰ ਲੈ ਰਹੇ ਹੋ, ਰਿਸ਼ਤੇਦਾਰ ਤੋਂ, ਯਾਰ ਦੋਸਤ ਤੋਂ, ਭਾਈ ਭੈਣ ਤੋਂ, ਉਹਦੇ ਅਹਿਸਾਨਮੰਦ ਵੀ ਹੋਵੋਗੇ, ਪੇਪਰ ਵੀ ਖਰਾਬ ਕਰੋਗੇ, ਟਾਈਮ ਵੀ ਖਰਾਬ ਕਰੋਗੇ, ਆਪਣੇ ਪੈਸੇ ਵੀ ਖਰਾਬ ਕਰੋਗੇ, ਅਤੇ ਵੀਜ਼ਾ ਵੀ ਨਹੀਂ ਮਿਲਣਾ। ਸੋ ਸਪੋਂਸਰ ਜੇ ਆਉਂਦੀ ਹੈ, ਸਪੋਂਸਰ ਆਉਣ ਦੇ ਨਾਲ ਤੁਹਾਡੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਕਿ ਸਪੋਂਸਰ ਨੂੰ ਤੁਸੀਂ ਖਰਾਬ ਨਹੀਂ ਕਰਨਾ,
ਸਪੌਂਸਰ ਆਉਣ ਤੋਂ ਪਹਿਲਾਂ ਆਪਣੀ ਤਿਆਰੀ ਕਰ ਲਓ, ਆਪਣੇ ਪੇਪਰ ਤਿਆਰ ਕਰ ਲਓ, ਆਪਣੀ ਟਰੈਵਲ ਹਿਸਟਰੀ ਬਣਾ ਲਓ, ਤਾਂ ਕਿ ਜਿਹੜੀ ਸਪੌਂਸਰ ਤੁਹਾਨੂੰ ਆਈ ਹੈ ਉਹਦਾ ਪ੍ਰੋਪਰ ਯੂਟੀਲਾਈਜ਼ ਹੋ ਸਕੇ। ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਸਮਝਾ ਸਕਾਂ ਕਿ ਕਿਵੇਂ ਤੁਸੀਂ ਸਪੌਂਸਰ 'ਤੇ ਵੀਜ਼ਾ ਲੈ ਸਕਦੇ ਹੋ। ਉਮੀਦ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਸੋ ਹੋਰ ਵਧੇਰੇ ਜਾਣਕਾਰੀ ਲਈ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਮੈਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓ ਦਿੰਦਾ ਰਹਾਂ, ਤਾਂ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ, ਬੈੱਲ ਦਾ ਬਟਨ ਦਬਾਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਤੁਸੀਂ ਮੈਨੂੰ ਇੰਸਟਾ 'ਤੇ ਫਾਲੋ ਕਰੋ, ਮੈਨੂੰ ਫੇਸਬੁੱਕ 'ਤੇ ਲਾਈਕ ਕਰੋ। ਹੋਰ ਡਿਟੇਲ 'ਚ ਜਾਣਕਾਰੀ ਲੈਣ ਲਈ, ਆਪਣਾ ਵੀਜ਼ਾ ਅਪਲਾਈ ਕਰਨ ਲਈ, ਕਿਸ ਤਰ੍ਹਾਂ ਤੁਸੀਂ ਡਾਕੂਮੈਂਟ ਬਣਾਉਣੇ ਨੇ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਇਹ ਸਾਰੀਆਂ ਗੱਲਾਂ ਪੁੱਛਣ ਲਈ, ਮੇਰੇ ਨਾਲ ਮਿਲਣ ਲਈ, ਅਪੁਆਇੰਟਮੈਂਟ ਬਣਾਉਣ ਲਈ ਹੇਠ ਲਿਖੇ ਨੰਬਰਾਂ 'ਤੇ ਕਾਲ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।